ਲੁਧਿਆਣਾ ਪੁਲਿਸ ਨੇ ਲੋਟਰੀਆਂ ਦਾ ਗੈਰ ਕਾਨੂੰਨੀ ਧੰਦਾ ਕਰਨ ਵਾਲੇ 7 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਜਿਨ੍ਹਾਂ ਦੇ ਕਬਜ਼ੇ 'ਚੋਂ 10 ਮੋਬਾਈਲ ਫੋਨ ਅਤੇ 18,000 ਦੇ ਕਰੀਬ ਨਕਦੀ ਬਰਾਮਦ ਹੋਈ ਹੈ। ਇਸ ਸੰਬੰਧੀ ADCP ਲੁਧਿਆਣਾ ਗੁਰਪ੍ਰੀਤ ਸਿੰਘ ਸਿਕੰਦ ਨੇ ਦੱਸਿਆ ਕਿ ਪੁਲਿਸ ਵੱਲੋਂ ਗ੍ਰਿਫਤਾਰ ਵਿਅਕਤੀਆਂ ਤੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ। ACP ਸਰਦਾਰ ਵਰਿਆਮ ਸਿੰਘ, ACP ਸੈਂਟਰ ਅਤੇ SHO ਸਤੀਸ਼ ਕੁਮਾਰ ਜੀ, SHO ਡਿਵੀਜ਼ਨ ਨੰਬਰ 3 ਦੇ, ਇਹਨਾਂ ਨੂੰ ਇੱਕ ਖੁਫੀਆ ਸੋਰਸ ਰਾਹੀਂ ਇਨਫੋਰਮੇਸ਼ਨ ਮਿਲੀ ਸੀ। ਦਰਅਸਲ 'ਚ ਪਿਛਲੇ 10 ਕੁ ਦਿਨਾਂ ਤੋਂ ਲਾਟਰੀ ਸਿਸਟਮ ਬਿਲਕੁਲ ਜਿਹੜਾ ਇਲੀਗਲ ਲਾਟਰੀ ਆ ਉਹ ਲੁਧਿਆਣਾ ਸ਼ਹਿਰ 'ਚ ਕਮਿਸ਼ਨਰੇਟ 'ਚ ਬਿਲਕੁਲ ਬੰਦ ਹੈ ਔਰ ਉਹਨਾਂ 'ਤੇ ਬੜਾ ਸਖਤ ਐਕਸ਼ਨ ਲਿਆ ਸੀ। ਟੋਟਲ 28 ਪਰਚੇ CP ਸਾਹਿਬ ਨੇ ਦਰਜ ਕਰਾਏ ਸੀਗੇ, ਆਪਣੀ ਦੇਖ ਰੇਖ 'ਚ ਰੇਡਾਂ ਕਰਾਈਆਂ ਸੀ। ਉਹਦੇ ਨਾਲ ਲਾਟਰੀ ਐਕਟ ਦੇ ਨਾਲ ਨਾਲ ਗੈਂਬਲਿੰਗ ਐਕਟ ਦੇ ਨਾਲ 420 ਅਤੇ ਹੋਰ IPC ਵੀ ਨਾਲ ਅਟੈਚ ਕਰਕੇ ਜੋ ਕਾਰਵਾਈ ਜੋ ਲੱਗਦੀਆਂ ਸੀਗੀਆਂ ਉਹ ਉਸ ਦੇ ਅਧੀਨ ਪਰਚੇ ਦੇ ਕੇ ਸਾਰਿਆਂ ਨੂੰ ਜੇਲ੍ਹ ਭੇਜਿਆ ਸੀ। ਬੜਾ ਸਖਤ ਐਕਸ਼ਨ ਲਿਆ ਸੀ ਤਾਂ ਉਹਦੇ ਕੀ ਉਹਦਾ ਹੋਇਆ ਵੀ ਬਿਲਕੁਲ ਬੰਦ ਹੋ ਗਿਆ ਇਹ ਧੰਦਾ, ਜਿਹੜਾ ਨਜਾਇਜ਼ ਧੰਦਾ ਸੀਗਾ। ਉਹਨਾਂ ਨੇ ਜਿਹੜੇ ਕੁਛ ਇੱਕ ਹੋਰ ਜ਼ਿਆਦਾ ਸ਼ਰਾਰਤੀ ਸੀਗੇ ਉਹ ਆਪਣੇ ਘਰ ਦੇ ਬਾਹਰ ਕੁਰਸੀ ਮੇਜ਼ ਡਾ ਕੇ ਬਹਿ ਗਏ ਅਤੇ ਜਿਹੜੇ ਆਪਣੇ ਉਹਨਾਂ ਦੇ ਕਸਟਮਰ ਪੁਰਾਣੇ ਸੀਗੇ ਉਹਨਾਂ ਨੂੰ ਫੋਨ ਕਰਕੇ ਉਹਨਾਂ ਨੇ ਉੱਥੇ ਸ਼ੁਰੂ ਕਰ ਲਿਆ। ਅੱਜ ਕੋਸ਼ਿਸ਼ ਕੀਤੀ ਸੀ ਸ਼ੁਰੂ ਕਰਨ ਦੀ, ਉਹਦਾ ਮੇਨ ਟਾਈਮ ਉਹ ਸਾਰੀ ਇਨਫੋਰਮੇਸ਼ਨ ਆਪਣੇ ਸਰਦਾਰ ਵਰਿਆਮ ਸਿੰਘ ACP ਸਾਹਿਬ ਕੋਲ ਆ ਗਈ। ਇਹਨਾਂ ਨੇ ਆਪਣੇ ਦੇਖ ਰੇਖ 'ਚ SHO ਡਿਵੀਜ਼ਨ ਨੰਬਰ 3 ਦੇ ਕਮਾਂਡ ਹੇਠ 7 ਟੀਮਾਂ ਬਣਾਈਆਂ ਔਰ 7 ਜਗ੍ਹਾ 'ਤੇ ਰੇਡ ਕਰਾਈ ਐਟ ਏ ਟਾਈਮ, ਤਾਂ 17,000 ਰੁਪਇਆ ਟੋਟਲ ਮਿਲ ਗਿਆ। 7 ਦੇ 7 ਬੰਦੇ ਫੜ ਲਏ ਤਾਂ ਜੋ ਵੀ ਉਹਨਾਂ ਕੋਲੋਂ ਸਿਸਟਮ ਸੀਗਾ ਕਾਪੀ ਪੈਨਸਲ ਪੈਸੇ ਮੋਬਾਈਲ ਸਾਰਾ ਰਿਕਵਰ ਹੋ ਗਿਆ। ਹੁਣ 7 'ਤੇ 420 ਅਤੇ ਗੈਂਬਲਿੰਗ ਐਕਟ ਨਾਲ ਲਾ ਕੇ ਕੇਸ ਰਜਿਸਟਰ ਹੋ ਗਏ। 7 ਕੇਸ ਰਜਿਸਟਰ ਕੀਤੇ ਨੇ ਡਿਵੀਜ਼ਨ ਨੰਬਰ 3 ਨੇ ਅਤੇ ਇਹ ਹੁਣ ਮਤਲਬ ਬਿਲਕੁਲ ਅਸੀਂ ਜਿਹੜਾ ਇਹ ਨਜਾਇਜ਼ ਇਲੀਗਲ ਲਾਟਰੀ ਹੈ ਬਿਲਕੁਲ ਹੀ ਬੰਦ ਕਰ ਦੇਣੀ ਹੈ। ਇਹਦੇ ਬਾਰੇ 0 ਟੋਲਰੈਂਸ ਹੈਗੀ ਆ CP ਸਾਹਿਬ ਦੀ। ਸਤਿਗੁਰ ਨਾਨਕ ਪ੍ਰਗਟਿਆ ਮਿੱਟੀ ਧੁੰਦ ਜਗ ਚਾਨਣ ਹੋਆ। ਸਿੱਖ ਧਰਮ ਦੇ ਬਾਨੀ ਮਹਾਨ ਦਾਰਸ਼ਨਿਕ ਕੁੱਲ ਦੁਨੀਆ ਦੇ ਰਾਹ ਦਸੀਰੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਦਿਹਾੜੇ ਦੀਆਂ ਸੰਸਾਰ ਭਰ ਦੇ ਕੋਨੇ ਕੋਨੇ ਵਿੱਚ ਵਸਦੀਆਂ ਸੰਗਤਾਂ ਨੂੰ ਲੱਖ ਲੱਖ ਮੁਬਾਰਕਾਂ। ਆਓ ਗੁਰੂ ਸਾਹਿਬ ਦੇ ਦਰਸਾਏ ਮਾਰਗ ਤੇ ਚੱਲ ਕੇ ਆਪਣਾ ਜੀਵਨ ਸਫਲਾ ਕਰੀਏ, ਕੁਦਰਤ ਬਚਾਈਏ ਅਤੇ ਮਨੁੱਖਤਾ ਦੇ ਹਾਨੀ ਬਣੀਏ। ਇਸ ਮਹਾਨ ਅਵਸਰ ਤੇ ਅਜੀਤ ਵੈਬ TV ਦੀ ਟੀਮ ਆਪਣੇ ਦਰਸ਼ਕਾਂ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਦਿਹਾੜੇ ਤੇ ਹੋਣ ਵਾਲੇ ਸਮਾਗਮਾਂ ਦੀ ਲਗਾਤਾਰ ਪੇਸ਼ਕਾਰੀ ਦਿਖਾ ਕੇ ਰੂਹਾਨੀਅਤ ਦੇ ਰੰਗ ਨਾਲ ਜੋੜੇਗੀ। ਸੋ ਲਗਾਤਾਰ ਵੇਖਦੇ ਰਹੋ ਅਜੀਤ ਵੈਬ TV।